ਪਾਣੀ ਦਾ ਇੱਕ ਤੁਬਕਾ ਵੀ ਨਹੀਂ ਗਾਂ ਲਗਾ ਸਕਦਾ ਜੀ। ਉਹ ਇੱਕ ਸਕਿੰਟ 'ਚ ਬੰਦ ਕਰ ਦਿੰਦੇ ਆ। ਤੁਹਾਡੇ ਕੋਈ ਵੀ ਪਰਿਵਾਰਕ ਮੈਂਬਰ ਜਾਂ ਆਸ-ਪਾਸ ਰਹਿਣ ਵਾਲੇ ਨੂੰ ਅਧਰੰਗ ਜਾਂ ਲਕਵੇ ਦੀ ਬਿਮਾਰੀ ਹੈ ਤਾਂ ਕਰਵਾਓ ਮਿੰਟਾਂ ਵਿੱਚ ਹੀ ਫ੍ਰੀ ਇਲਾਜ। ਜਿਨ੍ਹਾਂ ਬਿਮਾਰੀਆਂ ਦੇ ਡਾਕਟਰਾਂ ਤੋਂ ਲੱਗਣਗੇ ਲੱਖਾਂ ਰੁਪਏ, ਉਹ ਇਲਾਜ ਇਹ ਸ਼ਖਸ ਕਰਦਾ ਹੈ ਬਿਲਕੁਲ ਫ੍ਰੀ। ਅਧਰੰਗ ਅਤੇ ਲਕਵੇ ਦਾ ਇਲਾਜ ਮਿੰਟਾਂ ਵਿੱਚ ਹੀ, ਉਹ ਵੀ ਬਿਲਕੁਲ ਫ੍ਰੀ। ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਬੱਲ ਕਲਾਂ ਪਿੰਡ ਵਿਖੇ ਅਧਰੰਗ, ਲਕਵੇ ਅਤੇ ਮੂੰਹ ਟੇਡੇ ਦਾ ਇਲਾਜ ਇੱਕ ਬਜ਼ੁਰਗ ਵੱਲੋਂ ਬਿਨਾਂ ਦਵਾਈ ਦੇ ਮੁਫ਼ਤ ਕੀਤਾ ਜਾਂਦਾ ਹੈ। ਬਜ਼ੁਰਗ ਕੁਲਦੀਪ ਸਿੰਘ ਪਿਛਲੇ 3 ਪੀੜ੍ਹੀਆਂ ਤੋਂ ਮੂੰਹ ਟੇਡੇ ਦਾ ਇਲਾਜ ਸਿਰਫ ਮਰੀਜ਼ ਦੇ ਮੂੰਹ ਵਿੱਚ ਰੁਮਾਲ ਪਾ ਕੇ ਝਟਕਾ ਦੇ ਕੇ ਕਰਦਾ ਹੈ। ਦੱਸ ਦਈਏ ਕਿ ਇਸ ਬਜ਼ੁਰਗ ਕੋਲ ਦੂਰੋਂ ਦੂਰੋਂ ਮਰੀਜ਼ ਆਉਂਦੇ ਹਨ ਅਤੇ ਠੀਕ ਹੋ ਕੇ ਜਾਂਦੇ ਹਨ। ਆਓ ਤੁਸੀਂ ਵੀ ਦੇਖੋ ਪੂਰੀ ਵੀਡੀਓ। ਬਲਕਲਾ ਜ਼ਿਲ੍ਹਾ ਅੰਮ੍ਰਿਤਸਰ, ਮਜੀਠਾ ਰੋਡ, ਪਿੰਡ ਜੀ। ਹਾਂਜੀ, ਨਾਮ ਤੈਨੂੰ ਪੁੱਛਣ ਦੀ ਲੋੜ ਹੀ ਨਹੀਂ, ਜਦੋਂ ਪਿੰਡ 'ਚ ਆ ਜੀ ਆਖੋ ਆਖੋ ਵੀ ਇਹਨਾਂ ਦੇ ਘਰ ਜਾਣਾ, ਜਿਹੜੇ ਇਲਾਜ ਕਰਦੇ ਆ ਜੀ ਜੀ ਦੀਪ ਸਿੰਘ ਦਾ ਜਾਣਾ। ਅਤੇ ਇਲਾਜ ਅਸੀਂ ਕਿਹੜੇ ਕਿਹੜੇ ਸਰ ਕਰਦੇ? ਮੂੰਹ ਮਿਲ ਜਾਣੇ ਜਿਹਨਾਂ ਦੇ ਮੂੰਹ ਟੇਢੇ ਹੋਏ, ਸਾਰੇ ਉਹ ਬੈਠੇ, ਉਹ ਹੱਸਦਾ ਕਰਨਾ ਜਿਹਦਾ ਸਾਨੂੰ ਪਤਾ ਰਿਹਾ। ਕਿੰਨੀ ਕਿੰਨੀ ਦੇਰ ਲੱਗ ਜਾਂਦੀ ਹੈ? ਆਹ ਇੱਕ ਭਾਜੀ ਦਾ ਮੂੰਹ ਮਿਲਦਾ, ਡੇਢ ਹਫ਼ਤਾ 10 ਦਿਨ ਲੱਗ ਜਾਣਗੇ ਮੂੰਹ ਠੀਕ ਹੋ ਜੂਗਾ। ਪਰ ਪੁਰਾਣਾ ਹੋਵੇ ਤਾਂ ਫਿਰ ਨਹੀਂ, ਜੇ ਸਾਲ ਪੁਰਾਣਾ ਹੋਵੇ, 6 ਮਹੀਨੇ ਪੁਰਾਣਾ ਹੋਵੇ ਤਾਂ ਉਹਦੀ ਤਾਂ ਕੋਈ ਗਰੰਟੀ ਨਹੀਂ ਕਿ ਵੀ ਠੀਕ ਹੋਵੇ ਚਾਹੇ ਨਾ ਹੋਵੇ। ਜਿਹਦਾ ਪਾਸਾ ਖਰਾਬ ਹੋਇਆ ਹੋਵੇ ਉਹਦਾ ਵੀ ਖਾਸ ਕਰਕੇ 6 ਮਹੀਨੇ ਦਾ ਪੀਰੀਅਡ ਆ, ਬਾਅਦ ਦੇ ਵਿੱਚ ਹਕੀਮ ਦਵਾਈਆਂ ਦੇਈ ਜਾਂਦੇ, ਪੈਸੇ ਲਈ ਜਾਂਦੇ, ਬਾਅਦ 'ਚ ਫਾਇਦਾ ਨਹੀਂ ਹੁੰਦਾ। 6 ਮਹੀਨਿਆਂ ਵਿੱਚ ਪੂਰਾ ਬੰਦਾ ਠੀਕ ਹੋਣਾ ਚਾਹੀਦਾ ਵਾ, ਜੇ ਕੋਈ ਬਖਰਕ ਰਹਿ ਗਿਆ ਤਾਂ ਫਿਰ ਰਹਿ ਜਾਂਦਾ ਵਾ। ਪਹੁੰਚਦੇ ਨੇ ਸਾਰੇ ਪੰਜਾਬ 'ਚੋਂ, ਬਾਹਰਲੇ ਮੁਲਕਾਂ ਤੋਂ ਵੀ। ਹਾਂਜੀ, ਦੇਖੋ ਡਾਕਟਰਾਂ ਦੀ ਆਪਣੀ ਥਿਊਰੀ ਆ, ਸਾਡੀ ਆਪਣੀ ਆ। ਬਲਕਿ ਡਾਕਟਰ ਸਾਡੀ ਜਾਨ ਨੂੰ ਰੋਣਗੇ ਵੀ ਤੁਸੀਂ ਬਹੁਤ ਇਲਾਜ ਕਰਦੇ ਜੀ, ਉੱਥੇ ਪੈਸੇ ਦੇਣੇ ਹੁੰਦੇ ਕਾਫੀ। ਹਾਂਜੀ, ਉਹ ਡਾਕਟਰਾਂ ਦੀ ਆਪਣੀ, ਵੇਖੋ ਹੁਣ ਕਿਸੇ ਦਾ ਗੁਰਦਾ ਫੇਫੜਾ ਖਰਾਬ ਹੋਵੇ ਉਹਦਾ ਠੀਕ ਨਹੀਂ ਕਰ ਦੇਣਾ, ਜਿਹੜਾ ਕਿਸੇ ਦਾ ਅੰਗ ਉਤਰਿਆ ਉਹ ਚੜਾ ਸਕਦੇ ਆ, ਮੂੰਹ ਟੇਢਾ ਹੋਵੇ ਉਹ ਸਿੱਧਾ ਕਰ ਸਕਦੇ ਆ, ਉਹ ਵੈਸੇ ਡਾਕਟਰਾਂ ਦੀ ਡਿਊਟੀ ਨਹੀਂ ਹੈਗੀ। ਉਹ ਸਾਡੇ ਕੋਲ ਕਰਾਉਣ ਡਾਕਟਰ, ਅਸੀਂ ਡਾਕਟਰਾਂ ਕੋਲ ਵੀ ਕਰਾਉਂਦੇ ਹਾਂ ਵੀ ਜਾਓ ਵੀ ਤੁਸੀਂ ਆਹ ਜਿਹੜਾ ਕੰਮ ਡਾਕਟਰਾਂ ਕੋਲ ਕਰਾਉਣਾ। ਹਾਂਜੀ, ਠੀਕ ਹੈ, ਧੰਨਵਾਦ। ਨਹੀਂ ਰਹਿ ਸਕਦਾ ਜੇ ਟਾਈਮ ਨਾ ਜੇ ਤਾਂ ਵੀ ਕਿਸੇ ਦਾ ਮੂੰਹ ਨਹੀਂ ਠੀਕ ਹੋਊਗਾ, ਅਤੇ ਪੈਸਾ ਕੋਈ ਲੱਗਣਾ ਨਹੀਂ, ਇਹ ਸਾਨੂੰ ਵਾਰੇ ਆ। ਕੋਈ ਭਾਵੇਂ ਅਮੀਰ ਹੋਵੇ, ਕੋਈ ਗਰੀਬ ਹੋਵੇ, ਕਿਸੇ ਕੋਲ ਤੰਦੂਕੀ ਲੈਣੀ ਨਹੀਂ। ਨਾ ਐਤਵਾਰ ਸਾਰਾ ਦਿਨ, ਐਤਵਾਰ ਅਸੀਂ ਕੋਈ ਵਿਆਹ ਸ਼ਵਾਰਾ ਕੱਠ ਤਮਾਰ ਕਿਤੇ ਨਹੀਂ ਜਾਣਾ। ਨਾ ਅੰਦਰ ਇੱਕ ਬਣਾਇਆ ਵਾ, ਜੇ ਕਿਸੇ ਰਾਤ ਰਹਿਣਾ ਹੋਵੇ ਤਾਂ ਮੰਜੀਆਂ 2 ਪਈਆਂ ਨੇ, ਕੋਈ ਰਾਤ ਰਹੇ ਮਾੜਾ ਚੰਗਾ ਫੁਲਕਾ ਪਾਣੀ ਮਿਲ ਜੂਗਾ। ਤਕਰੀਬਨ ਲੋਕਾਂ ਕੋਲ ਸਾਧਨ ਬੜੇ ਆ, ਜਿਹੜਾ ਕੋਈ ਰਾਤ ਰਹੇ ਦੂਰੋਂ ਕੋਈ ਆਵੇ ਤਾਂ ਫਿਰ ਰਹਿੰਦੇ ਨਹੀਂ, ਤੇ ਲੋਕੀ ਤਕਰੀਬਨ ਅਪ ਡਾਊਨ ਕਰ ਹੀ ਜਾਂਦੇ। ਆ ਬਈ ਇੱਕ ਸਵਾਲ, ਬੰਦਾ ਚੰਗਾ ਭਲਾ ਸੁੱਤਾ ਹੁੰਦਾ, ਦਿਨੇ ਜੇ ਉੱਠਦਾ ਚੋਰੀ ਕਰਨ ਲੱਗਦਾ ਤੇ ਲੱਗਦਾ ਪਤਾ ਸੀ ਮੇਰਾ ਮੂੰਹ ਟੇਢਾ ਹੋ ਗਿਆ, ਉਹਦਾ ਕੋਈ ਨਹੀਂ ਲੱਗਦਾ ਪਤਾ ਵੀ ਕਿਹੜੇ ਵੇਲੇ ਹਵਾ ਪੈ ਜਾਣੀ, ਖੱਬੇ ਬੰਨੇ ਨੂੰ ਹੋ ਜਾਣਾ ਜਾਂ ਸੱਜੇ ਬੰਨੇ ਨੂੰ ਹੋ ਜਾਣਾ, ਇਹਦਾ ਕੋਈ ਕਾਰਨ ਨਹੀਂ ਹੁੰਦਾ। ਇਹ ਪਰਮਾਤਮਾ ਵੱਲੋਂ ਹੀ ਵਿੰਗਾ ਹੋ ਜਾਂਦਾ ਤੇ ਲੋਕੀ ਇੱਥੇ ਆ ਜਾਂਦੇ ਆ। ਉਹ ਸਭ ਤੋਂ ਭੈੜੀ ਬਿਮਾਰੀ ਆ ਜਿਹੜਾ ਮੂੰਹ ਖੁੱਲ ਜਾਂਦਾ ਵਾ, ਜਦੋਂ ਮੂੰਹ ਖੁੱਲ ਜਾਵੇ ਉਹਨੂੰ ਡਾਕਟਰ ਕਹਿ ਦਿੰਦੇ ਆ ਵੀ ਲੋਕ ਲੱਗ ਗਿਆ, ਉਹਨਾਂ ਚਿਰ ਬੰਦਾ ਕੋਈ ਰੋਟੀ ਪਾਣੀ ਚਾਹ ਪਾਣੀ ਦਾ ਇੱਕ ਤੁਬਕਾ ਵੀ ਨਹੀਂ ਗਾਂ ਲਗਾ ਸਕਦਾ। ਉਹ ਅਸੀਂ ਇੱਕ ਸੈਕਿੰਡ 'ਚ ਬੰਦ ਕਰ ਦਿੰਦੇ ਹਾਂ, ਪਰ ਉਹ ਵੀ ਕੋਈ ਬਹੁਤ ਦੇਰ ਨਾ ਹੋਵੇ। ਤਕਰੀਬਨ ਜਿੱਥੋਂ ਜਦੋਂ ਮੂੰਹ ਖੁੱਲ ਜਾਂਦਾ ਵਾ, ਜਿੱਥੋਂ ਜੋੜ ਨਿਕਲਦਾ, ਉਹਦੇ ਵਿੱਚ ਮੁੜ ਕੇ ਕਈ ਵਾਰ ਖੂਨ ਦਾ ਜਮਾਅ ਹੋ ਜਾਂਦਾ ਵਾ, ਉਹ ਵੀ ਹਫ਼ਤੇ 10 ਦਿਨ ਦੇ ਅੰਦਰ ਅੰਦਰ ਉਹਨੂੰ ਠੀਕ ਕਰਵਾ ਲੈਣਾ ਚਾਹੀਦਾ। ਜੇ ਬਹੁਤ ਲੇਟ ਹੋ ਜਾਵੇ ਤਾਂ ਫਿਰ ਨਹੀਂ ਠੀਕ ਹੁੰਦਾ, ਪਰ ਉਹ ਕੰਮ ਇੱਕ ਸੈਕਿੰਡ ਦਾ ਵਾ। ਠੀਕ, ਹਾਂਜੀ, ਠੀਕ। ਵੈਸੇ ਕਿ ਮੇਰਾ ਪਿੰਡ ਬਲਕਲਾ ਹੈ ਅਤੇ ਇਹ ਕੁਲਦੀਪ ਸਿੰਘ ਆਪਣਾ ਸੱਜਣ ਆ, ਇਹਨਾਂ ਦਾ ਦਾਦਾ, ਇਹਨਾਂ ਦਾ ਪਿਓ, ਇਹ ਆਪ ਕਾ ਜੀ ਕਾਕਾ, ਤੀਜੀ ਚੌਥੀ ਪੀੜ੍ਹੀ ਹੋ ਗਈ ਜੀ। ਇਹ ਸਾਡੇ ਆਪ ਦੋਸਤ ਨੇ, ਮਿੱਤਰ ਨੇ, ਬਹੁਤ ਨਿੱਘੀ ਨੇ, ਅਤੇ ਮਹਾਰਾਜ ਦੀ ਬੜੀ ਕਿਰਪਾ ਵਾ ਵੀ ਜਿਹੜਾ ਵੀ ਜਿੱਥੇ ਵੀ ਜਾਣਾ ਕੋਈ ਆਣ ਕੇ ਕੰਮ ਨੂੰ ਕੰਮ ਕਰਾ ਕੇ ਸਿੱਧਾ ਕਰਕੇ ਚੱਲ ਜਾਂਦੇ ਨੇ। ਕੋਈ ਪੈਸਾ ਨਹੀਂ ਲੈਂਦੇ, ਕੋਈ ਗੱਲ ਨਹੀਂ, ਕੋਈ ਲੈਣ ਨਹੀਂ, ਕੋਈ ਇਹੋ ਜਿਹਾ ਕੰਮ ਹੈ ਉਹ ਗਿਆ ਮਰੀਜ਼ ਰੱਖਣ ਵਾਸਤੇ ਕਮਰਾ ਬਣਾਇਆ ਜੀ। ਕੋਈ ਰਾਤ ਰਹਿ ਸਕਦਾ, ਰੋਟੀ ਪਾਣੀ ਮਿਲ ਸਕਦਾ, ਕਪੜਾ ਮਿਲ ਸਕਦਾ ਵਾ, ਕੋਈ ਦੂਰ ਨੇੜੇ ਹੋਵੇ ਤੇ ਬੜੀ ਬੜੀ ਦੂਰ ਲੋਕ ਆਉਂਦੇ ਜੀ ਆਪਣਾ ਫਾਇਦਾ ਕਰਕੇ ਚੱਲ ਜਾਂਦੇ। ਇਲਾਜ ਹਰ ਰੰਗ ਦਾ ਕੀਤਾ ਜਾਂਦਾ, 6 ਮਹੀਨੇ ਤੋਂ ਪਹਿਲਾਂ ਜਿਹੜਾ ਬਚਪਾਛਾ ਖੜੋਏ ਉਹਦੀ ਦਵਾਈ ਬਣਾ ਕੇ ਦਿੰਦੇ ਜੀ, ਅਤੇ ਜਿਹੜਾ ਮੂੰਹ ਸਿੱਧਾ ਕਰਨਾ ਉਹ ਹੱਥ ਨਾਲ ਕਰ ਦਿੰਦੇ ਜੇ, ਅਤੇ ਜਿਹੜੀ ਬਾਚੀ ਡਿੱਗੀ ਆ ਉਹ ਤਾਂ ਬਹੁਤ ਜ਼ਿਆਦਾ ਮਾੜੀ ਚੀਜ਼ ਆ, ਉਹਦੇ ਨਾਲ ਮੂੰਹ 'ਚ ਪਾਣੀ ਜਾਣਾ, ਨਾ ਮੂੰਹ ਟੰਡਿਆ ਰਹਿਣਾ, ਮੱਖੀਆਂ ਪੈ ਪੈ ਨਿਕਲਦੀਆਂ, ਉਹ ਜਦੋਂ ਵੀ ਮਰਜ਼ੀ ਕੋਈ ਆ ਜਾਵੇ ਉਸੇ ਵੇਲੇ ਖੁੱਲ੍ਹੀ ਛੁੱਟੀ ਆ, ਅੱਧੀ ਰਾਤ ਆ ਜਾਵੇ ਉਸੇ ਵੇਲੇ ਬਾਚੀ ਜਾਂਦੀ। ਤੀਜੀ ਚੌਥੀ ਉੱਥੇ ਪੀੜ੍ਹੀ ਦੇ ਲਾਂਗੇ ਹੋ ਗਏ ਜੀ, ਵੀ ਇਹਨਾਂ ਦਾਦਾ ਜੇ ਮੈਂ ਜਿਹੜਾ ਵੇਖਿਆ ਜੀ ਇਹਨਾਂ ਦਾ ਡੈਡੀ ਸੀ, ਇਹ ਆਪ ਜੀ, ਇਹਨਾਂ ਦਾ ਡੈਡੀ ਕਾਕਾ ਫਿਰ ਚਰਨਜੀਤ ਸਿੰਘ, ਉਹ ਉਹਨਾਂ ਦਾ ਤਾਂ ਬਹੁਤ ਧੰਨਵਾਦ ਪਰਮੇਸ਼ਰ ਨੇ ਕੀਤਾ ਵੀ ਇਹ ਦੱਸ ਪਾਉਂਦੇ ਆ, ਲੋਕ ਵੀਡੀਓ ਵੇਖ ਕੇ ਆਈ ਜਾਂਦੇ ਆ, ਆਪਣਾ ਕੰਮ ਕਰਾ ਕੇ ਜਾਂਦੇ ਆ, ਬਹੁਤ ਨੱਟ ਮਾਰਦੇ ਆ, ਖੁਸ਼ੀਆਂ ਪ੍ਰਾਪਤ ਕਰਦੇ ਆ, ਅਤੇ ਹਰ ਇੱਕ ਨੂੰ ਬੜੇ ਖੁਸ਼ੀ ਮਿਲਦੀ ਆ ਅਤੇ ਸ਼ੀਸ਼ਾ ਦਿੰਦੇ। ਕੋਈ ਡਾਕਟਰਾਂ ਕਰਾਵੇ ਤਾਂ ਅਸੀਂ ਕਰਾ ਨਹੀਂ ਸਕਦੇ, ਲੱਖਾਂ ਰੁਪਏ ਲੈ ਦਿੰਦੇ ਆ, ਮੁੜ ਕੇ ਕਰੋਨਾ ਆ ਕੇ ਮਾਰ ਦਿੰਦੇ ਆ। ਕੱਲ੍ਹ ਵੀ ਮੈਂ ਗਏ ਕਰਿਆ ਕਰਿਆ ਵੀ ਉਹਨੇ ਕਰੋਨਾ ਆ ਕੇ ਤਾਂ ਅੱਛੀ ਨਹੀਂ ਮਾਰਤਾ, ਸਾਡਾ ਬੱਚਾ ਵੀ ਚੌਥੇ ਪੈ ਜਾਂਦਾ ਇੱਥੇ ਮਰ ਗਿਆ, ਉਹਦਾ ਸਿਰ ਭੋਗ ਗਏ 26 ਸਾਲ ਦੀ ਉਮਰ ਸੀ, ਅਤੇ 8 ਲੱਖ ਰੁਪਈਆ ਲੈ ਲਿਆ ਅਤੇ ਖੇਤ 'ਤੇ ਕਰੋਨਾ ਕੇ ਮਾਰਤਾ। ਡਾਕਟਰਾਂ ਦਾ ਹਾਲ ਅਸੀਂ ਰੁਕਿਆ ਮੁੜ ਕੇ ਬੜਾ ਵੱਡਾ ਹਾਲ।